ਹੈਲੋ ਦੋਸਤੋ, ਮੈਂ ਹਾਂ ਡਾਕਟਰ ਦਿਨੇਸ਼ ਕੁਮਾਰ ਸ਼ਰਮਾ। ਮੈਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਦੇ ENT ਵਿਭਾਗ ਤੋਂ ਅਸਿਸਟੈਂਟ ਪ੍ਰੋਫੈਸਰ ਰਿਟਾਇਰ ਹੋਇਆ ਸੀ। ਤੁਹਾਡਾ ਸਾਡੇ ਪੰਜਾਬੀ ਪੋਡਕਾਸਟ ਵਿੱਚ ਸਵਾਗਤ ਹੈ। ਇਸ ਪੋਡਕਾਸਟ ਦਾ ਨਾਮ ਹੈ ਹੈਲਥ ਪੋਡਕਾਸਟ ਵਿਦ ਡਾਕਟਰ ਦਿਨੇਸ਼। ਇਹ ਪੋਡਕਾਸਟ ਸ਼ੁਰੂ ਕਰਨ ਦਾ ਸਾਡਾ ਮੰਤਵ ਇਹ ਸੀ ਕਿ ਪੰਜਾਬੀ ਭਾਸ਼ੀਆਂ ਨੂੰ ਕੰਨ ਨੱਕ ਗਲੇ ਦੇ ਰੋਗਾਂ ਬਾਰੇ ਸਹੀ ਔਰ ਸਮਝਣ ਵਿੱਚ ਆਸਾਨ ਭਾਸ਼ਾ ਵਿੱਚ ਜਾਣਕਾਰੀ ਦਿੱਤੀ ਜਾਵੇ, ਤਾਂ ਕਿ ਉਹ ਇਸ ਜਾਣਕਾਰੀ ਨੂੰ ਵਰਤ ਕੇ ਆਪਣਾ ਅਤੇ ਆਪਣੇ ਪਿਆਰਿਆਂ ਦਾ ਭਲਾ ਕਰ ਸਕਣ। ਇਹ ਸਾਡਾ ਤੀਜਾ ਐਪੀਸੋਡ ਹੈ। ਪਹਿਲੇ ਦੋ ਐਪੀਸੋਡ ਵਿੱਚ ਅਸੀਂ ਸ਼ੂਗਰ ਦੇ ਰੋਗੀ ਦੇ ਕੰਨ ਵਿੱਚ ਦਰਦ ਹੋਣ ਬਾਰੇ ਔਰ ਦੂਜੇ ਐਪੀਸੋਡ ਵਿੱਚ ਅਸੀਂ ਕੰਨ ਦੇ ਵਿੱਚ ਕੰਟੀਆਂ ਵਜਨ ਬਾਰੇ ਗੱਲਬਾਤ ਕੀਤੀ ਸੀ। ਅੱਜ ਅਸੀਂ ਗੱਲਬਾਤ ਕਰਾਂਗੇ ਵਰਟਾਈਗੋ ਬਾਰੇ। ਵਰਟਾਈਗੋ ਭਾਵ ਚੱਕਰ ਆਉਣਾ। ਜੇ ਤੁਸੀਂ ਕਿਸੇ ਮਿੱਤਰ ਨੂੰ ਜਾਣਦੇ ਹੋ ਜਿਸ ਨੂੰ ਚੱਕਰਾਂ ਦੀ ਤਕਲੀਫ ਹੈ, ਤਾਂ ਕਿਰਪਾ ਕਰਕੇ ਇਹ ਪੋਡਕਾਸਟ ਅਖੀਰ ਤੱਕ ਸੁਣਨਾ, ਤਾਂ ਕਿ ਤੁਸੀਂ ਕੋਈ ਉਸ ਦੀ ਮਦਦ ਕਰ ਸਕੋ। ਸਭ ਤੋਂ ਪਹਿਲਾਂ ਇਹ ਗੱਲ ਯਾਦ ਰੱਖਣੀ ਬੜੀ ਜ਼ਰੂਰੀ ਹੈ ਕਿ ਵਰਟਾਈਗੋ ਕੋਈ ਬਿਮਾਰੀ ਨਹੀਂ, ਬਲਕਿ ਇਹ ਅਸੀਂ ਹੁਣ ਡਿਸਕਸ ਕਰਾਂਗੇ ਕਿ ਬੋਡੀ ਦੇ ਸੰਤੁਲਨ ਨੂੰ ਬਣਾਏ ਰੱਖਣ ਵਿੱਚ ਕੰਨ ਕੀ ਯੋਗਦਾਨ ਪਾਉਂਦੇ ਨੇ। ਤੁਸੀਂ ਜਾਣਦੇ ਹੋ ਕਿ ਜਿਹੜਾ ਐਕਸਲਰੇਸ਼ਨ ਹੈ ਉਹ ਬੇਸਿਕਲੀ ਤਿੰਨ ਤਰ੍ਹਾਂ ਦਾ ਹੁੰਦਾ ਹੈ। ਇੱਕ ਐਂਗੂਲਰ ਐਕਸਲਰੇਸ਼ਨ ਤੇ ਰੋਟੇਸ਼ਨ, ਇੱਕ ਲੀਨੀਅਰ ਐਕਸਲਰੇਸ਼ਨ और तीसरी वर्टिकल एक्सलरेशन। ਜਿਹੜੀ ਸਾਡੀ ਐਂਗੂਲਰ ਰੋਟੇਸ਼ਨ ਔਰ ਐਕਸਲਰੇਸ਼ਨ ਹੈ, ਉਹਨੂੰ ਡਿਸਕਸ ਕਰਨ ਵਾਸਤੇ, ਉਹਨੂੰ ਉਹਦੇ 'ਤੇ ਕੰਟਰੋਲ ਕਰਨ ਵਾਸਤੇ, ਉਹਦੇ 'ਤੇ ਨਜ਼ਰ ਰੱਖਣ ਵਾਸਤੇ, ਉਹਨੂੰ ਰੈਗੂਲੇਟ ਕਰਨ ਵਾਸਤੇ ਸਾਡੇ ਕੋਲ ਹੈ 3 ਸੈਮੀਸਰਕਲ ਕੈਨਾਲਸ। ਇਹ ਮੈਂਬਰੇਨਸ ਲੈਬਰਿੰਥ ਦਾ ਹਿੱਸਾ ਹੁੰਦੀਆਂ ਨੇ, ਅਤੇ ਉਹਦੇ ਬਾਹਰ ਇਹ ਪੈਰੀਲਿੰਫ ਹੁੰਦਾ ਹੈ, ਔਰ ਇਹ ਉਹਦੇ ਅੰਦਰ ਪਈਆਂ ਹੁੰਦੀਆਂ ਬੋਨੀ ਲੈਬਰਿੰਥ ਦੇ, ਔਰ ਇਹਨਾਂ ਦੇ ਵਿੱਚ ਐਂਡੋਲਿੰਫ ਹੁੰਦਾ ਹੈ। ਐਂਡੋਲਿੰਫ ਅਤੇ ਪੈਰੀਲਿੰਫ ਦੀ ਕੈਮੀਕਲ ਸੰਰਚਨਾ ਅਲੱਗ-ਅਲੱਗ ਹੁੰਦੀ ਹੈ, ਜਿਸ ਕਰਕੇ ਇਹ ਜਿਹੜੀ ਸਟਿਮੂਲਸ ਹੈ, ਇਹ ਇਲੈਕਟ੍ਰੀਕਲ ਸਟਿਮੂਲਸ ਜਨਰੇਟ ਕਰਨ 'ਚ ਇਹ ਫਲੂਇਡਸ ਰੋਲ ਪਲੇ ਕਰਦੇ ਆ। ਸੋ ਜਿਹੜੇ 3 ਸੈਮੀਸਰਕਲ ਕੈਨਾਲਸ ਨੇ, ਉਹ ਸਾਡੀ ਐਂਗੂਲਰ ਐਕਸਲਰੇਸ਼ਨ ਅਤੇ ਰੋਟੇਸ਼ਨ ਨੂੰ ਕੰਟਰੋਲ ਕਰਦੀ ਹੈ। ਔਰ ਇਹਨਾਂ ਦਾ ਕੰਪੈਰੀਜ਼ਨ ਅਸੀਂ ਗਾਇਰੋਸਕੋਪਸ ਨਾਲ ਕਰ ਸਕਦੇ ਹਾਂ। ਗਾਇਰੋਸਕੋਪ ਇੰਡਸਟਰੀਅਲ ਇੰਸਟਰੂਮੈਂਟਸ ਹੁੰਦੇ ਨੇ, ਜਿਹੜੀ ਕਿਸੇ ਮਸ਼ੀਨ ਦੀ ਰੋਟੇਸ਼ਨ ਮੂਵਮੈਂਟ ਨੂੰ ਔਰ ਰੋਟੇਸ਼ਨ ਦੀ ਐਕਸਲਰੇਸ਼ਨ ਨੂੰ ਰੈਗੂਲੇਟ ਕਰਦੇ। ਔਰ ਦੁਨੀਆ ਬੜੀ ਤੇਜ਼ੀ ਨਾਲ ਘੁੰਮ ਰਹੀ ਹੈ, ਪਰ ਉਹ ਦੁਨੀਆ ਉਸੇ ਤਰ੍ਹਾਂ ਸਥਿਰ ਹੁੰਦੀ ਹੈ। ਪਰ ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਚੱਕਰ ਬੜੀ ਤੇਜ਼ੀ ਨਾਲ ਦੁਨੀਆ ਘੁੰਮਦੀ ਪਈ ਹੈ। ਉਹ ਸਾਡੇ ਆਟੋਲਿਥ ਆਰਗਨਸ ਨੇ ਦੋ, ਇੱਕ ਹੈ ਸੈਕਿਊਲ, ਦੂਸਰਾ ਮਰੀਜ਼ ਇਹ ਕਹਿ ਸਕਦਾ ਹੈ ਕਿ ਜਦੋਂ ਮੈਨੂੰ ਚੱਕਰ ਆਉਂਦੇ ਨੇ, ਮੈਨੂੰ ਇਹ ਲੱਗਦਾ ਹੈ ਕਿ ਮੈਂ ਜ਼ੋਰ ਦੀ ਭੰਬੀਰੀ ਵਾਂਗ ਘੁੰਮ ਰਿਹਾ, ਜਾਂ ਧਰਤੀ ਹਿਲਦੀ ਪਈ ਹੈ ਜਿਵੇਂ ਭੂਚਾਲ ਆ ਗਿਆ ਹੈ, ਅਤੇ ਮੈਨੂੰ ਡਰ ਲੱਗਦਾ ਹੈ ਕਿ ਮੈਂ ਕਿਤੇ ਗਿਰ ਕੇ ਸੱਟ ਨਾ ਖਾ ਲਾਂ। ਔਰ ਕੋਈ ਮਰੀਜ਼ ਇਹ ਕਹਿੰਦਾ ਹੈ ਕਿ ਮੈਨੂੰ ਇੰਝ ਜਾਪਦਾ ਹੈ ਕਿ ਜਿਵੇਂ ਮੈਂ ਇੱਕ ਡੂੰਘੇ ਟੋਏ ਦੇ ਵਿੱਚ ਡਿੱਗਣ ਲੱਗਾ। ਸੋ ਮਰੀਜ਼ ਦੀ ਭਾਸ਼ਾ ਦੇ ਵਿੱਚ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਉਹ ਕਿਸ ਚੀਜ਼ ਨੂੰ ਚੱਕਰ ਕਹਿ ਰਿਹਾ ਹੈ, ਕਿਉਂਕਿ ਕਈ ਵਾਰੀ ਅਸੀਂ ਸਿਰ ਦਾ ਹੌਲਾਪਨ ਹੋਣਾ, ਸਿਰ ਦਰਦ ਹੋਣਾ, ਅਸੀਂ ਉਸ ਨੂੰ ਵੀ ਚੱਕਰ ਸਮਝ ਲੈਂਦੇ ਹਾਂ। ਚੱਕਰ ਦੇ ਵਿੱਚ ਇਹ ਗੱਲ ਸਾਫ਼ ਝਲਕਣੀ ਚਾਹੀਦੀ ਹੈ ਕੰਪਲੇਂਟ ਦੇ ਵਿੱਚ ਕਿ ਮੈਨੂੰ ਜਦੋਂ ਚੱਕਰ ਆਉਂਦੇ ਨੇ, ਮੈਨੂੰ ਇਹ ਲੱਗਦਾ ਹੈ ਕਿ ਦੁਨੀਆ ਆਲੇ ਦੁਆਲੇ ਦੀ ਮੇਰੀ ਦੁਨੀਆ ਤੇਜ਼ ਘੁੰਮ ਰਹੀ ਹੈ। ਜੇ ਤੁਸੀਂ ਮਰੀਜ਼ ਨੂੰ ਪੁੱਛੋ
ਕਿ ਤੈਨੂੰ ਇਸਦੇ ਨਾਲ ਐਡੀਸ਼ਨਲ ਸਿੰਪਟਮਸ ਕੀ ਹੈ ਜਿਹੜੇ ਕਿ ਚੱਕਰਾਂ ਤੋਂ ਪਹਿਲੇ ਆਉਂਦੇ ਨੇ, ਜਾਂ ਚੱਕਰਾਂ ਦੇ ਦੌਰਾਨ ਆਉਂਦੇ ਨੇ, ਜਾਂ ਚੱਕਰਾਂ ਤੋਂ ਬਾਅਦ 'ਚ ਆਉਂਦੇ ਨੇ। ਸੋ ਕੁਝ ਸਿੰਪਟਮਸ, ਐਡੀਸ਼ਨਲ ਸਿੰਪਟਮਸ ਜਿਹੜੇ ਚੱਕਰਾਂ ਦੇ ਨਾਲ ਚੱਲਦੇ ਨੇ, ਉਹਨਾਂ ਵਿੱਚ ਮਰੀਜ਼ ਸਾਨੂੰ ਦੱਸੇਗਾ ਕਿ ਮੈਨੂੰ ਕੰਨ ਭਾਰਾ ਲੱਗਦਾ ਹੈ, ਮੈਨੂੰ ਬੋਲਾਪਨ ਲੱਗਦਾ ਹੈ, ਮੈਨੂੰ ਸਿਰ ਦਰਦ ਹੁੰਦਾ ਹੈ, ਮੈਨੂੰ ਕੰਨ ਵਿੱਚ ਟਿਨਾਈਟਸ ਦੀ ਆਵਾਜ਼ ਆਉਂਦੀ ਹੈ, ਦਿਲ ਮੇਰਾ ਕੱਚਾ ਹੁੰਦਾ ਹੈ, ਅਤੇ ਕਈ ਵਾਰੀ ਮੈਨੂੰ ਉਲਟੀ ਵੀ ਆ ਜਾਂਦੀ ਹੈ। ਔਰ ਇਹ ਸਿੰਪਟਮਸ ਖਾਸ ਕਰਕੇ ਕੰਨ ਭਾਰਾ ਰਹਿਣਾ ਔਰ ਟਿਨਾਈਟਸ, ਇਹ ਚੱਕਰ ਠੀਕ ਹੋਣ ਤੋਂ ਬਾਅਦ ਵੀ ਕਈ ਮਹੀਨੇ ਰਹਿੰਦੇ ਨੇ। ਸੋ ਦਿਸ ਇਜ਼ ਦੀ ਟਰੂ ਡੈਫੀਨੇਸ਼ਨ ਆਫ vertigo। ਸੋ ਕੁਝ ਮੈਟਾਬੋਲਿਕ ਡਿਸਆਰਡਰਸ ਜਿਵੇਂ ਕਿ ਡਾਇਬਟੀਜ਼, ਸ਼ੂਗਰ ਔਰ ਕਿਡਨੀ ਦੀ ਡਿਜ਼ੀਜ਼, CKD, ਕ੍ਰੋਨਿਕ ਕਿਡਨੀ ਫੇਲੀਅਰ, ਇਹ ਵੀ vertigo ਦਾ ਕਾਰਨ ਬਣ ਸਕਦੇ ਨੇ। ਇਸ ਕਰਕੇ ਅਸੀਂ ਚੱਕਰ ਆਉਂਦੇ ਅਲੱਗ-ਅਲੱਗ ਕਾਰਨਾਂ ਨੂੰ, ਸਪੈਸੀਫਿਕ ਕਾਰਨਾਂ ਨੂੰ ਡਿਟੇਲ ਦੇ ਵਿੱਚ ਅਗਲੇ ਪੋਡਕਾਸਟ ਵਿੱਚ ਡਿਸਕਸ ਕਰਾਂਗੇ। ਅੱਜ ਅਸੀਂ ਸਿਰਫ ਇਹ ਗੱਲ ਕਰਾਂਗੇ ਕਿ ਚੱਕਰ ਕਿਉਂ ਆਉਂਦੇ ਨੇ। ਦੋਸਤੋ, ਅਸੀਂ ਇੱਕ ਦਿਨ ਦੇ ਵਿੱਚ ਕਈ ਕੰਮ ਕਰਦੇ ਹਾਂ, ਜਿਵੇਂ ਕਿ ਸਾਡੇ ਸਰੀਰ ਨੂੰ ਉਹ ਸੰਤੁਲਨ ਨੂੰ ਬਣਾਏ ਰੱਖਣ ਦੇ ਵਿੱਚ ਉਹ ਸਾਡੇ ਸਿਸਟਮ ਨੂੰ ਚੈਲੰਜ ਕਰਦੇ ਨੇ। ਸੋ ਇਹ ਜਿਹੜਾ ਐਕਟੀਵਿਟੀਜ਼ ਜਿਹੜੀ ਅਸੀਂ ਕਰਦੇ ਹਾਂ, ਜਿਵੇਂ ਅਸੀਂ ਟੁਰਦੇ ਹਾਂ, ਅਸੀਂ ਦੌੜਦੇ ਹਾਂ, ਅਸੀਂ ਸਾਈਕਲ ਚਲਾਉਂਦੇ ਹਾਂ, ਅਸੀਂ ਸਕੂਟਰ ਮੋਟਰਸਾਈਕਲ ਚਲਾਉਂਦੇ ਹਾਂ, ਅਸੀਂ ਕਾਰਾਂ ਟਰੱਕ ਚਲਾਉਂਦੇ ਹਾਂ, ਅਸੀਂ ਹਵਾਈ ਜਹਾਜ਼ ਦੇ ਸਫ਼ਰ ਕਰਦੇ ਹਾਂ, ਅਸੀਂ ਕਦੀ ਟ੍ਰੇਨ ਰਾਹੀਂ, ਕਦੀ ਬੱਸਾਂ ਰਾਹੀਂ, ਕਦੀ ਅਸੀਂ ਐਸਕੇਲੇਟਰ 'ਤੇ ਚੜ੍ਹਦੇ ਹਾਂ, ਕਦੀ ਅਸੀਂ ਟਰੈਵਲੇਟਰ 'ਤੇ ਚੜ੍ਹਦੇ ਹਾਂ, ਜਾਂ ਅਸੀਂ ਗੇਮਸ ਖੇਡਦੇ ਹਾਂ। ਇਹ ਸਾਰੀਆਂ ਗਤੀਵਿਧੀਆਂ ਸਾਡੀ ਵੈਸਟੀਬੂਲਰ ਸਿਸਟਮ ਦਾ ਇਮਤਿਹਾਨ ਲੈਂਦੀਆਂ ਨੇ, ਔਰ ਸਾਡੇ ਵੈਸਟੀਬੂਲਰ ਸਿਸਟਮ ਨੂੰ ਹਰ ਵੇਲੇ ਇਹਨਾਂ ਵਾਸਤੇ ਤਿਆਰ ਰਹਿਣਾ ਪੈਂਦਾ ਹੈ, ਤਾਂ ਕਿ ਕਿਸੇ ਵੇਲੇ ਸਡਨਲੀ ਜੇ ਕੋਈ ਸਟਿਮੂਲਸ ਮਿਲੇ ਅਤੇ ਮਰੀਜ਼ ਨੂੰ ਚੱਕਰ ਆ ਜਾਏ ਅਤੇ ਮਰੀਜ਼ ਕਿਤੇ ਡਿੱਗ ਕੇ ਸੱਟ ਨਾ ਲਗਵਾ ਲੇ। ਸੋ ਇਸ ਲਈ ਸਾਡੇ ਸਰੀਰ ਨੇ ਚੱਕਰਾਂ ਦਾ ਮੁਕਾਬਲਾ ਕਰਨ ਵਾਸਤੇ ਇੱਕ ਪੂਰਾ ਸਿਸਟਮ ਬਣਾਇਆ ਹੋਇਆ ਹੈ, ਜਿਸ ਨੂੰ ਅਸੀਂ ਵੈਸਟੀਬੂਲਰ ਸਿਸਟਮ ਕਹਿੰਦੇ ਹਾਂ। ਇਹ ਸਿਸਟਮ ਬੇਸਿਕਲੀ ਤਾਂ ਈਅਰ ਦੇ ਵਿੱਚ ਸਥਿਤ ਹੈ, ਪਰ ਇਸ ਦੇ 3 ਹਿੱਸੇ ਨੇ। ਪਹਿਲਾ ਹੈ ਪ੍ਰੋਪਰੀਓਸੈਪਸ਼ਨ, ਦੂਸਰਾ ਹੈ ਅੱਖਾਂ ਅਤੇ ਤੀਸਰਾ ਹੈ ਕੰਨ। ਹੁਣ ਪ੍ਰੋਪਰੀਓਸੈਪਸ਼ਨ ਕੀ ਹੈ? ਪ੍ਰੋਪਰੀਓਸੈਪਸ਼ਨ ਹੈ, ਜੇ ਅਸੀਂ ਇਹਨੂੰ ਆਸਾਨ ਭਾਸ਼ਾ ਵਿੱਚ ਕਹੀਏ, ਸਰੀਰ ਦੀ 6ਵੀਂ ਗਿਆਨ ਇੰਦਰੀ। ਇਹ ਸਾਡੇ ਬ੍ਰੇਨ ਨੂੰ ਹਰ ਵੇਲੇ ਸਾਡੀ ਬਾਡੀ ਦੀ ਸਥਿਤੀ ਬਾਰੇ ਦੱਸਦੀ ਰਹਿੰਦੀ ਹੈ ਕਿ ਜਿਵੇਂ ਸਾਡਾ ਸਰੀਰ ਇਸ ਵੇਲੇ ਕਿਸ ਅਵਸਥਾ ਵਿੱਚ ਹੈ, ਅਸੀਂ ਲੇਟੇ ਹਾਂ, ਅਸੀਂ ਬੈਠੇ ਹਾਂ, ਅਸੀਂ ਕੋਈ ਤੁਰ ਰਹੇ ਪਰ ਦੌੜ ਰਹੇ ਹਾਂ। ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਇਹ ਕੰਟੀਨਿਊਸਲੀ ਬ੍ਰੇਨ ਨੂੰ ਇਹ ਸਿਸਟਮ ਦਿੰਦਾ ਰਹਿੰਦਾ ਹੈ। ਇਸ ਦੇ ਨਾਲ ਇਹ ਹੁੰਦਾ ਹੈ ਕਿ ਸਾਡਾ ਬ੍ਰੇਨ ਜਿਹੜਾ ਹੈ ਉਹਨੂੰ ਪਤਾ ਹੈ ਕਿ ਸਾਡੀ ਬਾਡੀ ਦਾ ਇਸ ਵੇਲੇ ਕੀ ਪੋਸਚਰ ਹੈ, ਔਰ ਲੋੜ ਪੈਣ 'ਤੇ ਉਹਨੂੰ ਕੀ ਐਕਟੀਵਿਟੀ ਕਰਨੀ ਹੈ, ਉਸ ਵਾਸਤੇ ਉਹ ਹਮੇਸ਼ਾ ਤਿਆਰ ਰਹਿੰਦਾ ਹੈ। ਸੋ ਪ੍ਰੋਪਰੀਓਸੈਪਸ਼ਨ ਸਾਡੀ ਬਾਡੀ ਦੀ ਪੋਜੀਸ਼ਨ, ਮੂਵਮੈਂਟ ਔਰ ਫੋਰਸ ਬਾਰੇ ਦਿਮਾਗ ਨੂੰ ਭੇਜੀ ਜਾਣ ਵਾਲੀ ਕੰਟੀਨਿਊਸ ਇਨਫੋਰਮੇਸ਼ਨ ਦਿੰਦਾ ਹੈ। ਦੂਸਰਾ ਇਸ ਦਾ ਸਿਸਟਮ ਦਾ ਹਿੱਸਾ ਹੈ ਅੱਖਾਂ, ਔਰ ਅੱਖਾਂ ਇਸ ਸਿਸਟਮ ਦੇ ਬਹੁਤ ਜ਼ਰੂਰੀ ਅੰਗ ਨੇ, ਕਿਉਂਕਿ ਇਨ ਦਾ ਇਵੈਂਟ ਆਫ ਕਿ ਜੇ ਤਿੰਨਾਂ 'ਚੋਂ ਕੰਨਾਂ, ਅੱਖਾਂ ਔਰ ਪ੍ਰੋਪਰੀਓਸੈਪਸ਼ਨ 'ਚੋਂ ਜੇ ਕੰਨ ਕੰਮ ਕਰਨਾ ਬੰਦ ਕਰ ਦੇਣ ਤਾਂ ਦਿਮਾਗ ਫਿਰ ਆਈ ਵੱਲੋਂ ਦਿੱਤੀ ਜਾ ਰਹੀ ਇਨਫੋਰਮੇਸ਼ਨ 'ਤੇ ਜ਼ਿਆਦਾ ਰਿਲਾਈ ਕਰਦਾ ਹੈ ਬਜਾਏ ਕਿ ਪ੍ਰੋਪਰੀਓਸੈਪਸ਼ਨ ਦੇ। ਆਈਜ਼ ਜਿਹੜੀਆਂ ਨੇ ਉਹ ਸਾਡੇ ਸਰੀਰ ਨੂੰ ਸਪੇਸ਼ੀਅਲ ਓਰੀਐਂਟੇਸ਼ਨ ਬਾਰੇ ਦੱਸਦੀਆਂ ਨੇ ਕਿ ਅਸੀਂ ਜਿੱਥੇ ਬੈਠੇ ਹਾਂ, ਅਸੀਂ ਕਿੰਨੇ ਉੱਚੀ ਹਾਂ, ਕਿੰਨੇ ਨੀਵੇਂ ਹਾਂ, ਕਿੱਥੇ ਬੈਠੇ ਹਾਂ। ਇਹ ਸਾਡੀ ਪੋਜੀਸ਼ਨ ਬਾਰੇ ਕੰਨਾਂ ਨੂੰ ਇਨਫੋਰਮੇਸ਼ਨ ਅੱਖਾਂ ਤੋਂ ਜਾਂਦੀ ਹੈ। ਔਰ ਦੂਸਰੀ ਗੱਲ ਇਹ ਹੈ ਕਿ ਜਦੋਂ ਅਸੀਂ
ਇੱਕ ਆਬਜੈਕਟ ਦੇਖ ਰਹੇ ਹਾਂ, ਸਾਡੀ ਨਜ਼ਰ ਕਿਸੇ ਆਬਜੈਕਟ 'ਤੇ ਫਿਕਸ ਹੋਈ ਹੋਈ ਹੈ, ਉਹਨੂੰ ਅਸੀਂ ਗੇਜ਼ ਫਿਕਸੇਸ਼ਨ ਕਹਿੰਦੇ ਹਾਂ। ਅਤੇ ਜਦੋਂ ਜੇ ਅਸੀਂ ਖੱਬੇ ਸੱਜੇ ਦੇਖਦੇ ਹਾਂ, ਆਪਣੀ ਗਰਦਨ ਮੋੜਦੇ ਹਾਂ, ਇਹ ਜ਼ਰੂਰੀ ਹੈ ਕਿ ਅੱਖ ਦੀ ਮੂਵਮੈਂਟ ਵੀ ਉਸੇ ਤਰ੍ਹਾਂ ਪੈਰਲਲ ਹੋਵੇ ਕਿ ਤਾਂ ਕਿ ਸਾਡੀ ਆਬਜੈਕਟ ਤੋਂ ਨਜ਼ਰ ਨਾ ਹਿੱਲੇ। ਸੋ ਜੇ ਬ੍ਰੇਨ ਜੇ ਸਿਰ ਖੱਬੇ ਬੰਨੇ ਮੁੜਦਾ ਹੈ ਅਤੇ ਆਈ ਦੀ ਮੂਵਮੈਂਟ ਸੱਜੇ ਬੰਨੇ ਹੁੰਦੀ ਹੈ, ਤਾਂ ਕਿ ਆਈ ਉੱਥੇ ਹੀ ਰਹੇ ਜਿੱਥੇ ਉਹ ਆਬਜੈਕਟ ਨੂੰ ਦੇਖਣਾ ਹੈ। ਇਹਨੂੰ ਅਸੀਂ ਕਹਿੰਦੇ ਹਾਂ ਵੈਸਟੀਬੂਲੋ-ਓਕੂਲਰ ਰਿਫਲੈਕਸ। ਇਸ ਦੇ ਸਦਕੇ ਅਸੀਂ ਉਸ ਆਬਜੈਕਟ ਨੂੰ ਦੇਖ ਸਕਦੇ ਹਾਂ ਜਿਸ 'ਤੇ ਅਸੀਂ ਨਜ਼ਰ ਗੇਜ਼ ਫਿਕਸ ਕੀਤੀ ਹੋਈ ਹੈ। ਔਰ ਇਹ ਸਾਰੀ ਸੂਚਨਾ ਜਿਹੜੀ ਹੈ ਇਹ ਵੀ ਵੈਸਟੀਬੂਲੋ-ਓਕੂਲਰ ਸਿਸਟਮ ਦੇ ਰਿਫਲੈਕਸ ਜਿਹੜੇ ਹੈ ਇਹ ਵੀ ਦੇ ਆਰ ਪਾਰਟ ਆਫ ਦੀ ਵੈਸਟੀਬੂਲਰ ਸਿਸਟਮ। ਤੀਸਰਾ ਸਿਸਟਮ ਹੈ ਈਅਰਸ ਦਾ। ਈਅਰਸ ਦੀ ਬਾਰੇ ਇਹ ਗੱਲ ਸਮਝਣੀ ਜ਼ਰੂਰੀ ਹੈ ਕਿ ਸਾਡੇ ਈਅਰਸ ਦੇ ਵਿੱਚ, ਇਨਰ ਈਅਰ ਦੇ ਵਿੱਚ ਵੈਸਟੀਬੂਲਰ ਸਿਸਟਮ ਹੁੰਦਾ ਹੈ ਔਰ ਇਹਦੇ ਹਿੱਸੇ ਨੇ ਵੈਸਟੀਬਿਊਲ ਔਰ ਉਹਦੇ ਨਾਲ ਜੁੜੀਆਂ 3 ਔਰ ਸੈਮੀ ਸਰਕਲ ਕੈਨਾਲਸ, ਇਹ ਇੱਕ ਸਾਈਡ 'ਤੇ, ਔਰ ਦੂਸਰੀ ਸਾਈਡ 'ਤੇ ਉਹਦੇ ਮਿਰਰ ਇਮੇਜ ਬਿਲਕੁਲ ਇੱਕ ਪੈਰਲਲ ਸਿਸਟਮ ਹੈ, ਰਾਈਟ ਸਾਈਡ ਅਤੇ ਲੈਫਟ ਸਾਈਡ 'ਤੇ, ਉਹਦੇ ਵਿੱਚ ਵੀ ਵੈਸਟੀਬਿਊਲ ਔਰ 3 ਸੈਮੀ ਸਰਕਲ ਕੈਨਾਲਸ ਔਰ ਇੱਕ ਯੂਟ੍ਰਿਕਲ ਅਤੇ ਇੱਕ ਸੈਕਿਊਲ। ਕਿਉਂਕਿ ਜਿਹੜਾ ਮੋਸ਼ਨ ਹੁੰਦਾ ਹੈ ਉਹ ਆਮ ਤੌਰ 'ਤੇ 3 ਤਰ੍ਹਾਂ ਦਾ ਮੋਸ਼ਨ ਹੈ, ਰੋਟੇਟਰੀ ਜਾਂ ਐਂਗੂਲਰ, ਦੂਸਰਾ ਲੀਨੀਅਰ ਔਰ ਤੀਸਰਾ ਵਰਟੀਕਲ ਅਪ ਔਰ ਡਾਊਨ। ਇਹਨਾਂ ਸਾਰਿਆਂ ਨੂੰ ਇੰਟੈਗਰੇਟ ਕਰਨ ਵਾਸਤੇ ਜਿਹੜੀਆਂ ਸੈਮੀ ਸਰਕਲ ਕੈਨਾਲਸ ਨੇ ਉਹ ਐਂਗੂਲਰ ਜਾਂ ਰੋਟੇਟਰੀ ਮੋਸ਼ਨ ਨੂੰ ਕੰਟਰੋਲ ਕਰਦੇ ਹਨ। ਜਿਹੜੇ ਸੈਕਿਊਲ ਔਰ ਯੂਟ੍ਰਿਕਲ ਨੇ ਉਹ ਲੀਨੀਅਰ ਔਰ ਵਰਟੀਕਲ ਮੋਸ਼ਨ ਨੂੰ ਕੰਟਰੋਲ ਕਰਦੇ ਨੇ। ਔਰ ਅਸੀਂ ਜ਼ਿਆਦਾ ਡਿਟੇਲ 'ਚ ਨਾ ਜਾਂਦੇ ਹੋਏ ਅਸੀਂ ਬੇਸਿਕਲੀ ਇਹ ਗੱਲ ਸਮਝ ਲਈਏ ਕਿ ਜਿਹੜਾ ਆਈ ਦਾ ਸਿਸਟਮ ਹੈ, ਵੈਸਟੀਬੂਲਰ ਸਿਸਟਮ ਜਿਹੜਾ ਈਅਰ ਦਾ, ਇੱਕ ਦੋਨੋਂ ਰਾਈਟ ਔਰ ਲੈਫਟ ਸਾਈਡ ਦੇ ਸਟਰਕਚਰਲੀ ਵੀ ਸੇਮ ਹੈ ਔਰ ਫੰਕਸ਼ਨਲੀ ਵੀ ਸੇਮ ਹੈ। ਉਹ ਹਰ ਵੇਲੇ ਬ੍ਰੇਨ ਨੂੰ ਬੋਡੀ ਦੇ ਬਾਰੇ ਇਨਫੋਰਮੇਸ਼ਨ ਕਹਿੰਦੇ ਸਟਿਮੂਲਾਈ ਫਾਇਰ ਕਰਦੇ ਰਹਿੰਦੇ ਆ। ਇਹ ਜਿਹੜੀ ਫਾਇਰਿੰਗ ਆਫ ਸਟਿਮੂਲਾਈ ਹੁੰਦੀ ਹੈ ਇਹ ਇੱਕੋ ਫਰੀਕੁਐਂਸੀ 'ਤੇ, ਇੱਕੋ ਰਿਦਮ ਦੇ ਔਰ ਇੱਕੋ ਸਟਰੈਂਥ ਨਾਲ ਉਹ ਬ੍ਰੇਨ ਨੂੰ ਜਾ ਕੇ ਸਟਿਮੂਲੇਟ ਕਰਦੇ ਰਾਈਟ ਔਰ ਲੈਫਟ ਸਾਈਡ ਨੂੰ। ਜਦੋਂ ਬਰਾਬਰ ਸਿਗਨਲ ਦੋਨੋਂ ਸਾਈਡ ਤੋਂ ਜਾਂਦਾ, ਰਾਈਟ ਔਰ ਲੈਫਟ ਸਾਈਡ ਤੋਂ, ਅਤੇ ਬ੍ਰੇਨ ਫਿਰ ਇਹ ਸਮਝਦਾ ਕਿ ਇਹ ਸਿਸਟਮ ਇਸ ਵੇਲੇ ਬੈਲੈਂਸਡ ਹੈ। ਇਸ ਨੂੰ ਤੁਸੀਂ ਇਹ ਸਮਝ ਲਓ ਕਿ ਇੱਕ ਤਕੜੀ ਦੇਖੋ, ਤੁਸੀਂ ਇੱਕ ਤਕੜੀ ਹੈ ਤੁਹਾਡੇ ਹੱਥ 'ਚ ਪਕੜੀ ਔਰ ਉਹਦੇ 2 ਪੈਨਸ ਨੇ, ਬਿਲਕੁਲ ਬੈਲੈਂਸਡ ਨੇ। ਉਹਨਾਂ ਦੀ ਲੰਬਾਈ ਤਾਂ, ਰੱਸੀ ਦੀ ਲੰਬਾਈ, ਪੈਨ ਦਾ ਸਾਈਜ਼, ਪੈਨ ਦਾ ਵੇਟ, ਹਰ ਚੀਜ਼ ਸੇਮ ਹੈ। ਪਰ ਜੇ ਤੁਸੀਂ ਉਸ ਤਕੜੀ ਦੇ ਵਿੱਚ ਇੱਕ ਪੱਥਰ ਰੱਖ ਦਿਓ ਅਤੇ ਜਿਸ ਸਾਈਡ ਤੁਸੀਂ ਪੱਥਰ ਰੱਖੋਗੇ ਉਹ ਪਲੜਾ ਝੁਕ ਜਾਏਗਾ ਅਤੇ ਦੂਜੀ ਸਾਈਡ ਦਾ ਪਲੜਾ ਉੱਪਰ ਨੂੰ ਚਲਾ ਜਾਏਗਾ। ਸੋ ਜਿਹੜਾ ਬੈਲੈਂਸ ਬਣਿਆ ਹੋਇਆ ਸੀ ਉਹ ਬੈਲੈਂਸ ਡਿਸਟਰਬ ਹੋ ਜਾਏਗਾ। ਔਰ ਬ੍ਰੇਨ ਨੇ ਕੀ ਕਰਨਾ ਹੁੰਦਾ, ਜਦੋਂ ਬ੍ਰੇਨ ਨੂੰ ਇਨਫੋਰਮੇਸ਼ਨ ਜਾਂਦੀ ਹੈ ਕਿ ਹੁਣ ਰਾਈਟ ਔਰ ਲੈਫਟ ਦਾ ਬੈਲੈਂਸ ਖਰਾਬ ਹੋ ਗਿਆ, ਉਹ ਜਿਹੜੀ ਡਿਜ਼ੀਜ਼ ਸਾਈਡ 'ਤੇ ਉਸ ਕਰੈਕਸ਼ਨ ਨੂੰ ਕਰਨ ਦੀ ਕੋਸ਼ਿਸ਼ ਕਰਦੀ ਹੈ। ਉਸ ਕੋਸ਼ਿਸ਼ ਦੇ ਵਿੱਚ ਆਈ ਦੀਆਂ ਮੂਵਮੈਂਟਸ ਹੁੰਦੀਆਂ, ਜਿਵੇਂ ਆਈ ਟੂ ਐਂਡ ਫਰੋ ਜਾਂਦੀ ਹੈ ਔਰ ਉਹ ਜਦੋਂ ਆਈ ਟੂ ਐਂਡ ਫਰੋ ਜਾਂਦੀ ਹੈ, ਇੱਕ ਵਾਰੀ ਬਿਮਾਰੀ ਦੇ ਅਸਰ ਨਾਲ ਔਰ ਦੂਜੀ ਬੰਨੇ ਦਿਮਾਗ ਦੀ ਕਰੈਕਟਿਵ ਮਈਅਸ ਨਾਲ, ਉਹ ਜਿਹੜੀ ਟੂ ਐਂਡ ਫਰੋ ਮੂਵਮੈਂਟਸ ਹੁੰਦੀਆਂ, ਉਹ ਟੂ ਐਂਡ ਫਰੋ ਮੂਵਮੈਂਟਸ ਨੂੰ ਦਿਮਾਗ ਜਿਹੜਾ ਹੈ ਉਹ ਬਤੌਰ ਵਰਟਾਈਗੋ ਜਾਂ ਚੱਕਰ ਆਉਣਾ ਮਹਿਸੂਸ ਕਰਦਾ ਹੈ, ਜਦ ਕਿ ਹਰ ਚੀਜ਼ ਆਲੇ ਦੁਆਲੇ ਦੀ ਸਟੇਬਲ ਹੁੰਦੀ ਹੈ। ਸੋ ਇਹ ਜਿਹੜੇ ਬੈਲੈਂਸਿੰਗ ਖਰਾਬ ਹੋਣ ਦੇ ਬੜੇ ਮਲਟੀਪਲ ਰੀਜ਼ਨ ਨੇ, ਜਿਹੜੇ ਮੈਂ ਤੁਹਾਨੂੰ ਦੱਸਿਆ ਸੀ, ਅਗਲੀ ਵਾਰੀ ਕਰਾਂਗੇ ਡਿਸਕਸ। ਜਿਵੇਂ ਕਿ ਐਂਡੋਲਿੰਫ ਦਾ ਪ੍ਰੈਸ਼ਰ ਵੱਧ ਜਾਣਾ,
इंजरी हो जाए और कोई एक साइड ਦੀ ਇੰਜਰੀ ਹੋ ਜਾਏ ਔਰ ਉਹ ਡੈਡ ਹੋ ਜਾਏ, ਉਹਨੇ ਕੰਮ ਕਰਨਾ ਬੰਦ ਕਰ ਦੇ। ਸੋ ਇਸ ਕਰਕੇ ਦੇਰ ਆਰ ਮੈਨੀ ਕਾਜ਼ਜ਼ ਆਫ ਇੰਬੈਲੈਂਸ ਆਫ ਦੀ ਸਟਿਮੂਲਾਈ। ਸੋ ਉਹ ਅਸੀਂ ਅਗਲੀ ਵਾਰੀ ਡਿਸਕਸ ਕਰਾਂਗੇ। ਮੈਨੂੰ ਪਤਾ ਇੱਕ ਇਹ ਡਿਸਕਸ਼ਨ ਕਾਫੀ ਕਨਫਿਊਜ਼ਿੰਗ ਹੈ ਔਰ ਸਮਝਣੀ ਜਰਾ ਮੁਸ਼ਕਿਲ ਹੈ, ਪਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਕੁਛ ਅੱਛੀ ਲੱਗੀ ਹੋਏਗੀ। ਔਰ ਇਫ ਯੂ ਹੈਵ ਲਾਈਕਡ ਇਟ ਦੈਨ ਵੀ ਵਿਲ ਕੰਟੀਨਿਊ ਨੈਕਸਟ ਟਾਈਮ ਐਂਡ ਡਿਸਕਸ ਦ ਸਪੈਸੀਫਿਕ ਕੰਡੀਸ਼ਨਸ, ਖਾਸ ਜਿਹੜੀਆਂ ਕੰਡੀਸ਼ਨਸ ਕਰਕੇ ਚੱਕਰ ਆਉਂਦੇ ਨੇ ਉਹ ਅਸੀਂ ਡਿਸਕਸ ਕਰਾਂਗੇ। ਮੇਰੀ ਗੱਲ ਬਸ ਸੁਣਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।